कृष्णा कॉलेज के यूट्यूब चैनल पर आपका स्वागत है। वीडियो को लाइक और शेयर करें। सत श्री अकाल, मैं जसवीर कुमार, असिस्टेंट प्रोफेसर कृष्णा कॉलेज रली। जिमें कि आपां नूं सबनूं ही पता है कि पूरा विश्व करोना नां दी भयानक महामारी दे नाल लड़ रहा है। इस महामारी नूं मद्देनजर रखते हुए साडी भारत सरकार दे द्वारा जिहड़ा भारत दे विच 22 मार्च 2020 नूं लॉकडाउन किया गया सीगा तां कि इह बीमारी है भारत दे विच ज़्यादा ना फैल सके, क्योंकि इह बीमारी है जिहड़ी इहदी हले तक कोई वैक्सीन नहीं बनी कि इहनूं रोकिया जा सके। इहदा रोकण दा इक्को उपाय गा उह कि इहदी चेन नूं तोड़ना पऊगा। तां इस चेन नूं तोड़न वास्ते साडी सरकार ने कि जिहड़ा लॉकडाउन आ उह कीता होयागा। सो मैनू आस है प्यारे विद्यार्थीओ वी तुसीं ते तुहाडा परिवार बिल्कुल तंदरुस्त होवोगे, इस बीमारी तो बचे होंगे। इस जिमें कि आपां नूं पता है इस बीमारी के कारण जदों भारत दे विच पूर्ण तौर पर लॉकडाउन हो गया तां साडे सारे विद्यक अदारे स्कूल कॉलेज भी की है पूर्ण तौर पर बंद हो गए। इस करके जिहड़ा कॉलेज है, कॉलेज विद्यार्थियों की पढ़ाई नूं लैके बहुत ज़्यादा चिंतित है। कॉलेज नूं लग्या वी साडे जिहड़े विद्यार्थी ने उन्हां दी पढ़ाई दे इस लॉकडाउन दे विच नुकसान हो रहा है, तां उन्हां नूं किस तरह पढ़ाया जावे। तां कॉलेज ने उन्हां विद्यार्थियों नूं पढ़ाउण वास्ते एक जिहड़े हरेक क्लास वाइज वट्सएप ग्रुप तैयार किए गए, ते नाल की इह कॉलेज की साइड दे उपर तरह तरह का जिहड़ा मटीरियल है उन्हां दी पढ़ाई दे नाल संबंधित सबजैक्ट टीचरां दीआं वीडियोज़ हो गईआं, होर भी तरह तरह का जिहड़ा मटीरियल है उस साइड दे उपर पाया जांदा है। तां सब तो पहला तां मेरी विद्यार्थियों नूं यही बेनती है भी जिन्हां विद्यार्थियों ने हले तक कोई वट्सएप ग्रुप ज्वाइन नहीं किया जां कॉलेज की साइड के उपर वो हर समय जिहड़ी इनफॉर्मेशन चैक नहीं करते, तो सब तो पहला तो मेरी यह बेनती है कि तुसी अपनी क्लास इंचार्ज दे नाल गल करके अपनी क्लास के वट्सएप ग्रुप दे विच ऐड हो। तो अगली गल की है जिहड़ा हर समय तुसी जिहड़ा अपना कॉलेज की साइट है उन्हों चेक करते रहा करो, उहदे उपर की है हरेक सबजैक्ट नाल संबंधित जिहड़े टीचर ने वह अपनियां वीडियोज़ बना के पा रहे नेगे तां कि तुहाडा की है सिलेबस कंप्लीट हो सके, तुहानू की है पढ़ाई दे विच किसी भी तरह की कोई समस्या का सामना जिहड़ा ना करना पवे। क्योंकि आपां नूं पता है भी इस लॉकडाउन की स्थिति के कारण आपां सारे की अपने घरां दे विच बैठे हुए हैंगे, तां इस समय का की आपां सदउपयोग करना है। क्योंकि जदों आपां समय की सही वरतों नहीं करते तो कि आपां तरह तरह दियां समस्यावां ने उन्हां दा की है सामना करना पैंदा है। तो इस करके की है सानू यह जिहड़ा समय हैगा इहदा सदउपयोग करना चाहीदा है। सब तो पहला तो की है तुसी वट्सएप ग्रुपां दे जरिए जां कॉलेज की साइट के जरिए अपना सिलेबस कंप्लीट कर सकते हो। उस तो अलावा तुसी जिहड़ियां होर किताबां ने गियां जनरल नॉलेज दियां जां चंगी सिक्ख्या देण वालियां वह किताबां की तुसी वेले समय के बैठ के उन्हें पढ़ सकते हो, वह किताबां की तुहाडी जानकारी दे विच बहुत ज़्यादा जिहड़ा वाधा है वह करनगियां। क्योंकि इस समय नूं इह ना समझो कि यह समा की है फालतू समा गा, इस समय की सही वरतों करो, इहनूं की है अपनी पढ़ाई दे नाल जोड़ के रखो। अगली गल तुसी की अपने पेरेंट्स दे नाल उन्हां दे की है घर दे कम्मां दे विच भी उन्हां दी मदद करिया करो। जिन्हां बच्चों के घर दादा दादी हैगे ਉਹ ਜ਼ਿਆਦਾ ਨਹੀਂ ਜੇ ਤਾਂ ਇੱਕ ਦਿਨ ਦੇ ਵਿੱਚ ਘੰਟਾ ਜਾਂ ਅੱਧਾ ਘੰਟਾ, ਮੈਂ ਤਾਂ ਘੰਟਾ ਹੀ ਕਹੂੰਗਾ ਕਿ ਇੱਕ ਘੰਟਾ ਤੁਸੀਂ ਆਪਣੇ ਦਾਦਾ ਦਾਦੀ ਦੇ ਨਾਲ ਬਿਤਾਇਆ ਕਰੋ। ਉਹਨਾਂ ਤੋਂ ਕੀ ਹੈ ਬਹੁਤ ਕੁਝ ਆਪਾਂ ਨੂੰ ਸਿੱਖਣ ਨੂੰ ਮਿਲਦਾ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤਜਰਬੇ ਹਾਸਲ ਕਰ ਚੁੱਕੇ ਨੇਗੇ। ਇਸ ਕਰਕੇ ਕੀ ਹੈ ਉਹਨਾਂ ਦੇ ਲਵੇ ਤੁਸੀਂ ਜ਼ਿਆਦਾ ਸਮਾਂ ਬਿਤਾ ਕੇ ਉਹਨਾਂ ਤੋਂ ਕੀ ਹੈ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਹਾਸਲ ਕਰ ਸਕਦੇ ਹੋ। ਅਗਲੀ ਗੱਲ ਕੀ ਹੈ ਜਿਹੜੀ ਇਹ ਭਿਆਨਕ ਬਿਮਾਰੀ ਹੈ ਉਹ ਕੀ ਹੈ ਬਜ਼ੁਰਗਾਂ ਦੇ ਉੱਪਰ ਬਹੁਤ ਜਲਦੀ ਅਟੈਕ ਕਰਦੀ ਹੈ, ਇਸ ਕਰਕੇ ਤੁਸੀਂ ਉਹਨਾਂ ਦੀ ਸਿਹਤ ਦਾ ਵੀ ਪੂਰਨ ਤੌਰ 'ਤੇ ਖਿਆਲ ਰੱਖਣਾ ਹੈਗਾ। ਉਹਨਾਂ ਦੀ ਕੀ ਹੈ ਹਰ ਸੰਭਵ ਜਿੰਨੀ ਹੋ ਸਕੇ ਉਹਨਾਂ ਦੀ ਕੀ ਹੈ ਤੁਸੀਂ ਕੇਅਰ ਕਰਨੀ ਹੈ ਅਤੇ ਉਹਨਾਂ ਦੀ ਮਦਦ ਕਰਨੀ ਹੈ। ਇਸ ਤਰ੍ਹਾਂ ਕੀ ਹੈ ਆਪਣਾ ਇਹ ਸਮਾਂ ਜਿਹੜਾ ਚੰਗਾ ਗੁਜ਼ਰ ਸਕਦਾ ਹੈਗਾ। ਅਗਲੀ ਗੱਲ ਰਹੀ ਤੁਹਾਡੇ ਪੇਪਰਾਂ ਦੀ, ਪੇਪਰਾਂ ਸੰਬੰਧੀ ਜੋ ਵੀ ਇਨਫੋਰਮੇਸ਼ਨ ਜੋ ਵੀ ਜਾਣਕਾਰੀ ਸਾਡੇ ਕੋਲ ਯੂਨੀਵਰਸਿਟੀ ਵੱਲੋਂ ਆਊਗੀ, ਸਾਨੂੰ ਮੇਲ ਆਊਗੀ ਜਾਂ ਸਾਨੂੰ ਕੀ ਹੈ ਵੀ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਦੀ ਹੈ
ਤਾਂ ਉਹ ਕੀ ਹੈ ਜਾਣਕਾਰੀ ਅਸੀਂ ਤੁਹਾਡੇ ਨਾਲ ਤੁਹਾਡੀ ਕਲਾਸ ਦੇ ਵਟਸਐਪ ਗਰੁੱਪ ਦੇ ਵਿੱਚ ਅਤੇ ਕੀ ਹੈ ਕਾਲਜ ਸਾਈਟ ਦੇ ਉੱਪਰ ਸਾਂਝੀ ਕਰਾਂਗੇ। ਉੱਥੋਂ ਕੀ ਹੈ ਤੁਸੀਂ ਆਪਣੀ ਇਹ ਜਾਣਕਾਰੀ ਜਿਹੜੀ ਪ੍ਰਾਪਤ ਕਰ ਸਕਦੇ ਹੋ। ਅਗਲੀ ਗੱਲ ਰਾਜੇ, ਜਿਵੇਂ ਕਿ ਆਪਾਂ ਸਭ ਨੂੰ ਪਤਾ ਵੀ ਇਸ ਭਿਆਨਕ ਬਿਮਾਰੀ ਦੇ ਕਾਰਨ ਹਰੇਕ ਵਿਅਕਤੀ ਦਾ ਕੀ ਹੈ ਜਿਹੜਾ ਕੰਮ ਕਰ ਰਿਹਾ ਉਹ ਰੁਕਿਆ ਹੋਇਆ, ਤਾਂ ਤੁਸੀਂ ਜਿੰਨੀ ਕੁ ਤੁਹਾਡੇ ਤੋਂ ਹੋ ਸਕਦੀ ਹੈ ਤੁਹਾਡੇ ਆਂਢ ਗੁਆਂਢ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਜੇਕਰ ਕੋਈ ਲੋੜਵੰਦ ਵਿਅਕਤੀ ਹੈਗਾ ਗਾ, ਜਿੰਨੀ ਕੁ ਤੁਸੀਂ ਕਰ ਸਕਦੇ ਹੋ ਉੰਨੀ ਕੁ ਕੀ ਹੈ ਉਹਦੀ ਜਿਹੜੀ ਮਦਦ ਹੈ ਉਹ ਜ਼ਰੂਰ ਕਰੋ, ਤਾਂ ਕਿ ਕੀ ਹੈ ਉਹ ਵੀ ਆਪਣੇ ਦੋ ਡੰਗ ਦੀ ਜਿਹੜੀ ਰੋਟੀ ਹੈ ਉਹ ਖਾ ਸਕੇ। ਇਸ ਗੱਲ ਦਾ ਕੀ ਹੈ ਤੁਸੀਂ ਵੀ ਪੂਰਨ ਤੌਰ 'ਤੇ ਧਿਆਨ ਰੱਖਣਾ ਹੈਗਾ, ਕਿਉਂਕਿ ਆਪਾਂ ਇੱਕ ਸਮਾਜਿਕ ਪ੍ਰਾਣੀ ਹੈ, ਮਨੁੱਖ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਵੀ ਜੇਕਰ ਆਪਣੇ ਆਸ ਪਾਸ ਸਮਾਜ ਦੇ ਵਿੱਚ ਕੋਈ ਵਿਅਕਤੀ ਆਪਣੀਆਂ ਮੁੱਢਲੀਆਂ ਲੋੜਾਂ ਨਹੀਂ ਪੂਰੀਆਂ ਕਰ ਰਿਹਾ, ਤਾਂ ਆਪਾਂ ਜਿੰਨੀ ਕੁ ਉਹਦੀ ਮਦਦ ਕਰ ਸਕਦੇ ਉੰਨੀ ਕੁ ਮਦਦ ਆਪਾਂ ਕਰੀਏ। ਇਹੀ ਇੱਕ ਚੰਗੇ ਇਨਸਾਨ ਦਾ ਜਿਹੜਾ ਫਰਜ਼ ਹੈ ਉਹ ਬਣਦਾ ਹੈਗਾ। ਇੱਕ ਹੁਣ ਆਪਾਂ ਨੂੰ ਪਤਾ ਹੈਗਾ ਵੀ ਜਿਹੜੇ ਪਲੱਸ ਵਨ ਵਾਲੇ ਸੋਰੀ 10th ਵਾਲੇ ਬੱਚੇ ਸੀਗੇ ਉਹਨਾਂ ਨੂੰ ਕੀ ਹੈ ਜਿਹੜਾ ਸਰਕਾਰ ਦੁਆਰਾ ਪਲੱਸ ਵਨ ਦੇ ਵਿੱਚ ਪ੍ਰਮੋਟ ਕੀਤਾ ਗਿਆ ਹੈਗਾ, ਤਾਂ ਜਿੰਨੇ ਵੀ ਤੁਹਾਡੇ ਲਿੰਕ ਦੇ ਵਿੱਚ ਬੱਚੇ ਹੈਗੇ ਨੇਗੇ ਆਪਾਂ ਕੀ ਆ ਔਨਲਾਈਨ ਐਡਮਿਸ਼ਨ ਦਾ ਜਿਹੜਾ ਪੋਰਟਲ ਹੈ ਕਾਲਜ ਦਾ ਉਹ ਚਾਲੂ ਹੈਗਾ, ਉਹਨਾਂ ਬੱਚਿਆਂ ਨੂੰ ਤੁਸੀਂ ਮੋਟੀਵੇਟ ਕਰਕੇ ਜਿਹੜੀ ਕਾਲਜ ਦੇ ਵਿੱਚ ਔਨਲਾਈਨ ਐਡਮਿਸ਼ਨ ਹੈ ਉਹ ਪਲੱਸ ਵਨ ਦੇ ਵਿੱਚ ਕਰਾ ਸਕਦੇ ਹੋਗੇ, ਕਿਉਂਕਿ ਆਪਣੇ ਕਾਲਜ ਦੇ ਵਿੱਚ ਪਲੱਸ ਵਨ ਦੀਆਂ ਜਿਹੜੀਆਂ ਚਾਰੋਂ ਸਟਰੀਮ ਚੱਲ ਰਹੀਆਂ ਨੇ, ਮੈਡੀਕਲ, ਨੋਨ ਮੈਡੀਕਲ, ਆਰਟਸ ਅਤੇ ਕਮਰਸ, ਜਿਹਦੇ ਵਿੱਚ ਵੀ ਬੱਚਾ ਦਾਖਲਾ ਲੈਣਾ ਚਾਹੁੰਦਾ ਉਹ ਕੀ ਆਪਣਾ ਦਾਖਲਾ ਔਨਲਾਈਨ ਲੈ ਸਕਦਾ ਹੈ। ਅਤੇ ਇਸ ਤੋਂ ਬਾਅਦ ਜਿਹੜੇ ਬੱਚਿਆਂ ਨੇ ਗ੍ਰੈਜੂਏਸ਼ਨ ਦੇ ਵਿੱਚ ਵੀ ਨਵੀਆਂ ਐਡਮਿਸ਼ਨਾਂ ਲੈਣੀਆਂ ਨੇ ਜਾਂ ਪੁਰਾਣੇ ਬੱਚਿਆਂ ਨੇ ਐਡਮਿਸ਼ਨ ਕਰਾਉਣੀ ਹੈ, ਤਾਂ ਕੀ ਹੈ ਆਪਣਾ ਔਨਲਾਈਨ ਜਿਹੜਾ ਪੋਰਟਲ ਹੈ ਉਹ ਖੁੱਲ੍ਹ ਚੁੱਕਿਆ ਗਿਆ, ਔਨਲਾਈਨ ਆਪਣੀ ਐਡਮਿਸ਼ਨ ਹੋ ਰਹੀ ਹੈ ਸਾਈਟ ਦੇ ਉੱਪਰ, ਤਾਂ ਤੁਸੀਂ ਕਾਲਜ ਦੀ ਸਾਈਟ ਦੇ ਉੱਪਰ ਜਾ ਕੇ ਔਨਲਾਈਨ ਜਿਹੜੀ ਐਡਮਿਸ਼ਨ ਆ ਉਹ ਕਰਵਾ ਸਕਦੇ ਹੋ। ਅਤੇ ਨਾਲ ਨਾਲ ਕੀ ਹੈ ਆਪਣੀ ਪੜ੍ਹਾਈ ਨੂੰ ਕੀ ਹੈ ਪੂਰਨ ਤੌਰ 'ਤੇ ਜਿਹੜਾ ਕੰਟੀਨਿਊ ਰੱਖੋ, ਕਿਸੇ ਵੀ ਤਰ੍ਹਾਂ ਦਾ ਅਵੇਸਲਾਪਨ ਤੁਹਾਡੇ ਅੰਦਰ ਨਹੀਂ ਆਉਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਅਵੇਸਲੇ ਹੋ ਜਾਂਦੇ ਹਾਂ ਤਾਂ ਉਹਦਾ ਕੀ ਹੈ ਸਾਨੂੰ ਜ਼ਿੰਦਗੀ ਦੇ ਵਿੱਚ ਕਾਫ਼ੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਉਠਾਉਣਾ ਪੈਂਦਾ ਹੈਗਾ। ਇਸ ਕਰਕੇ ਕੀ ਹੈ ਪੇਪਰ ਤੁਹਾਡੇ ਕਦੋਂ ਵੀ ਹੋ ਸਕਦੇ ਨੇਗੇ, ਜਦੋਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਕੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਕਰਕੇ ਕੀ ਹੈ ਤੁਸੀਂ ਸਾਰੇ ਆਪਣੀ ਪੇਪਰਾਂ ਦੀ ਪੂਰਨ ਤੌਰ 'ਤੇ ਤਿਆਰੀ ਰੱਖੋ ਅਤੇ ਕਾਲਜ ਦੀ ਸਾਈਟ ਦੇ ਉੱਪਰ ਜਾ ਕੇ ਸਮੇਂ ਸਮੇਂ 'ਤੇ ਜਿਹੜੀ ਇਹਨੂੰ ਚੈੱਕ ਕਰਦੇ ਰਹੋ, ਤਾਂ ਕਿ ਤੁਹਾਨੂੰ ਕੀ ਹੈ ਟੀਚਰਾਂ ਦੀ ਵੀਡੀਓਜ਼ ਵੀ ਪ੍ਰਾਪਤ ਹੋ ਸਕਣ ਅਤੇ ਕੋਈ ਵੀ ਪੇਪਰਾਂ ਸੰਬੰਧੀ ਕੋਈ ਜਾਣਕਾਰੀ ਹੈ ਜਾਂ ਕਾਲਜ ਸੰਬੰਧੀ ਕੋਈ ਜਾਣਕਾਰੀ ਹੈ ਉਹ ਵੀ ਕੀ ਹੈ ਤੁਸੀਂ ਉਸ ਸਾਈਟ 'ਤੇ ਜਾ ਕੇ ਪ੍ਰਾਪਤ ਕਰ ਸਕੋ। ਅਤੇ ਇਸ ਕਰਕੇ ਕੀ ਹੈ ਤੁਸੀਂ ਸਾਰਿਆਂ ਨੇ ਹੀ ਆਪਣੀ ਕੀ ਹੈ ਪੂਰੀ ਤਿਆਰੀ ਰੱਖਣੀ ਹੈ ਅਤੇ ਕਾਲਜ ਦੇ ਨਾਲ ਜੁੜੇ ਰਹਿਣਾ ਹੈਗਾ। ਜਿਹੜੇ ਬੱਚੇ ਹਾਲੇ ਤੱਕ ਨਹੀਂ ਜੁੜੇ ਤੁਹਾਨੂੰ ਪਤਾ ਹੈ ਜਾਂ ਕਈ ਬੱਚਿਆਂ ਨੂੰ ਇਸ ਬਾਰੇ ਨਹੀਂ ਪਤਾ, ਤਾਂ ਉਹਨਾਂ ਨੂੰ ਕੀ ਹੈ ਕਾਲਜ ਦੀ ਸਾਈਟ ਨਾਲ, ਕਾਲਜ ਦੇ ਕੀ ਹੈ ਵਟਸਐਪ ਗਰੁੱਪ ਦੇ ਨਾਲ ਤੁਸੀਂ ਸਾਰੇ ਕੀ ਹੈ ਜੋੜੋ, ਤਾਂ ਕਿ ਉਹਨਾਂ ਦਾ ਪੜ੍ਹਾਈ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੈ ਜਿਹੜਾ ਨਾ ਹੋ ਸਕੇ, ਕਿਉਂਕਿ ਪੇਪਰ ਤੁਹਾਡੇ ਨੇੜੇ ਨੇਗੇ, ਤਾਂ ਕਰਕੇ ਤਾਂ ਤੁਸੀਂ ਆਪਣਾ ਪੂਰਾ ਸਿਲੇਬਸ ਹੈ ਜਿਹੜਾ ਕਰ ਸਕੋ। ਥੈਂਕ ਯੂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।